ਤੁਸੀਂ ਦੇਖ ਰਹੇ ਹੋ ਮਿਸਟਰ ਮਿਸਿਸ ਬਿਰਦੀ ਚੈਨਲ ਤੇ ਪਹਿਲਾਂ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਕਰਿਓ ਕਿਉਂਕਿ ਇਹ ਜਿਹੜੀ ਵੀਡੀਓ ਹੈ ਨਾ ਇਹ ਲਾਈਕ ਸਬਸਕ੍ਰਾਈਬ ਕਰਨੀ ਜ਼ਰੂਰੀ ਹੈ मेनू बुखार जिहा लगदा बुखार चढ़िया होया हाँ है तो सची में बुखार चढ़िया है तेन तो फिर इदा मैं करदा चल परौंठे फिर मैं ढाबे तो मंगवा लेना तेरे वास्ते ब्रैड ते दवाई दे ना इत्थों मैं तैनू दे देना क्रोसिन या कोई भी जिहड़ी भी बुखार वाली दवाई होई ते उस तो बाद फिर तू जाके खुशी नूं नाल लैके डाक्टर नूं चैक करा के दवाई ले आई तू ठीक है ना खुशी आ पहला परौंठे लैके आवे मैं लेट हो जाना नहीं तां अच्छा आ फट तू सो आ मम्मी तेरी बीमार आ ना नाश्ता नहीं तैयार कर होना तू जाके भज के ढाबे तो आलू वाले चार परौंठे ले आ ते नाल छोटी ब्रैड भी ले आई तू ठीक है ना ते उदू बाद फिर जाके थोड़ी देर बाद जदों डॉक्टर आ गया चेक करवा के मम्मी ते दवाई लेके आनी है तू अज नहीं मेरे तो जा होना असी सारे दोस्तों ने ना रल मिल के ना क्रिकेट खेडन दा प्लान बनाया चल ठीक है तेनू भी फिर अज ही मौका मिला है ना दोस्तों नाल घूमन फिरन दा चल तू ऐ कर पहले परौंठे ले आ फिर बाकी देख दे आपां इधरों मैं परौंठे ले आना उधरों मेरे दोस्तों ने आ जाना तू चुप करके पहला परौंठे ले आ मुंडा है दोस्तों ने चले जाना अच्छा इदा है भी देख मैनू भी कम है ते इहनू भी कम है तू बड़ा जिहा सैट जी हो गई ना तू आप ही जाके डॉक्टर तो ना दवाई ले आई ते आ फड़ तू पैसे आ ले आ पैसे फड़ ले ਕਿੱਡੀ ਲਾਪਰਵਾਹ ਸਾਰਾ ਆਟਾ ਕੱਢਿਆ ਤੇ ਇਧਰੋਂ ਚਾਹ ਅੱਧੀ ਪੱਕੀ ਜੀ ਚਾਹ ਛੱਡੀ ਪਈ ਹੈ ਅੱਛੀ ਜੀ ਲਾਪਰਵਾਹੀ ਹੋਈ ਇਹ ਬਗਾਰ ਚੜਿਆ ਮਾੜਾ ਮੋਟਾ ਸਮਾਨ ਸਮੂਨ ਤਾਂ ਸਾਂਭ ਲੈਂਦੀ ਪੂਰਾ ਇੱਦਾਂ ਕਰੀ ਆ ਬ੍ਰੈਡ ਦੇ ਘੱਟੋ ਘੱਟ ਦੋ ਤਿੰਨ ਪੀਸ ਨਾ ਚਾਹ ਨਾਲ ਲੈ ਕੇ ਉਦੋਂ 15-20 ਮਿੰਟ ਬਾਅਦ ਫਿਰ ਆਹ ਦਵਾਈ ਹੈ ਠੀਕ ਹੈ ਬੁਖਾਰ ਦੀ ਆਹ ਪਾਣੀ ਨਾਲ ਦਵਾਈ ਲੈ ਲਈ ਤੂੰ ਐਂ ਖਾਲੀ ਪੇਟ ਨਾ ਲੈ ਲਈ ਕੋਈ ਨਵੀਂ ਬਿਪਤਾ ਖੜੀ ਕਰੇਗੀ ਤੂੰ ਆ ਪੈਸੇ ਉਰੇ ਰੱਖ ਤੇ ਹੁਣ ਆ ਲੈ ਇਹ ਆ ਪਿਆ ਸਾਰਾ ਕੁਛ ਆਪਦਾ ਯਾਦ ਨਾਲ ਡਾਕਟਰ ਨੂੰ ਦਿਖਾ ਕੇ ਵੀ ਦਵਾਈ ਲੈਂ ਉਹ ਮੇਰਾ ਤਾਂ ਟਾਈਮ ਹੋ ਗਿਆ ਚਲ ਮੈਂ ਚੱਲਦਾ ਫਿਰ ਹੁਣ ਠੀਕ ਹੈ ਓਕੇ ਟੇਕ ਕੇਅਰ ਦਰਵਾਜ਼ਾ ਖੁੱਲ੍ਹਾ ਛੱਡ ਕੇ ਆਰਾਮ ਨਾਲ ਕਿੱਡੇ ਲਾਪਰਵਾਹ ਹੋਏ ਪਏ ਰਾਤ ਦੇ ਤਕਰੀਬਨ 9 ਵੱਜਣ ਵਾਲੇ ਹੋ ਗਏ ਚਲੋ ਅੱਜ ਤਾਂ ਵੀ ਯਾਰਾਂ ਦੋਸਤਾਂ ਨਾਲ ਨਜ਼ਾਰਾ ਹੀ ਆ ਗਿਆ ਬੜੀ ਦੇਰ ਬਾਅਦ ਇੰਨਾ ਸੰਡੇ ਜਿਹੜਾ ਸੈਲੀਬ੍ਰੇਟ ਕੀਤਾ ਖੁਸ਼ੂ ਹਾਂਜੀ ਮੰਮੀ ਕਿੱਦਾਂ ਪਤਲਾ ਨਹੀਂ ਅੱਛਾ ਫਿਰ ਦੁਪਹਿਰੇ ਰੋਟੀ ਦਾ ਕਿੱਦਾਂ ਕੀਤਾ ਮੈਂ ਤਾਂ ਛੋਲੇ ਭਟੂਰੇ ਖਾਇਆ ਸੀ ਦੁਪਹਿਰੇ ਫਿਰ ਮੰਮੀ ਨੇ ਕੀ ਖਾਦਾ ਪਤਾ ਨਹੀਂ ਉਹ ਤਾਂ ਉਵੇਂ ਹੀ ਪਏ ਨੇ ਅਸਲ ਵਿੱਚ ਲਾਪਰਵਾਹ ਜੀ ਹੈਗੀ ਆ ਪਤਾ ਨਹੀਂ ਕੀ ਖਾਦਾ ਹਾਂ ਕੀ ਨਹੀਂ मेरे को उठन दी हिम्मत ही नहीं हुई है ना खादा पीता ना डॉक्टर नू चेक कराया पैसे उरे रखे हुए
ਮੈਨੂੰ ਨਾ ਠੰਡ ਬਹੁਤ ਲੱਗਣ ਲੱਗ ਗਈ। ਆ ਇੱਕ ਕੰਬਲ ਹੋਰ ਲਿਆ ਕੇ ਪਾਇਓ ਉੱਪਰ। ਕੰਬਾ ਤਾਂ ਲੱਗਣਾ ਹੀ ਸੀ, ਆ ਨਾ ਦਵਾਈ ਲਈ ਨਾ ਕੋਈ ਖਾਧਾ ਪੀਤਾ, ਪਤਾ ਹੀ ਕੋਈ ਨਵੀਂ ਬਿਪਤਾ ਹੀ ਖੜੀ ਕਰੇਗੀ। ਠੀਕ ਹੀ ਸਵਾ ਹੋਣਾ ਤੂੰ। ਕਿਵੇਂ ਕੰਬਲ ਲੱਗੀ ਹੋਈ ਹੈ, ਫਿਰ ਮਾੜਾ ਜਿਹਾ ਹਿੰਮਤ ਰੱਖੀ ਦਾ ਹੁੰਦਾ। ਚੱਲ ਪੈ ਜਾ ਆਰਾਮ ਨਾਲ ਹੁਣ। ਮੈਨੂੰ ਬਹੁਤ ਕੰਬਾ ਲੱਗ ਰਿਹਾ ਹੈ, ਇੱਕ ਕੰਬਲ ਹੋਰ ਲਿਆ ਦਿਓ। ਹੋਰ ਕੰਬਲ? ਆ ਦੋ ਏਡੇ ਮੋਟੇ ਮੋਟੇ ਕੰਬਲ ਤਾਂ ਲੈ ਲੈ, ਇਹੋ ਜਿਹਾ ਕਿਹੜਾ ਰੁਪਈਏ ਦਾ ਕੋਹਰੇ 'ਚ ਬੈਠੀ ਹੈ ਤੂੰ। ਦਮ ਘੁੱਟ ਜੂ ਦਮ ਤੇਰਾ, ਚੁੱਪ ਕਰਕੇ ਆਰਾਮ ਨਾਲ ਪੈ ਜਾ। ਚੱਲ ਲਿਆ ਕੇ ਦੇਣਾ ਮੈਂ, ਫਿਰ ਥੋੜ੍ਹੀ ਥੋੜ੍ਹੀ ਜਿਹੀ ਕਰੂ ਬਾਅਦ 'ਚ। ਕੋਈ ਨਹੀਂ ਲੈਣੀ, ਬਸ ਆ ਨਵਾਂ ਹੋਰ ਘਰੀ ਅੱਖਰਨਾ ਜ਼ਰੂਰ ਪਾਉਣਾ। ਕੰਬਾ ਲੱਗਦਾ ਇਹਨੂੰ, ਕੰਬਾ ਲੱਗਦਾ। ਹੈਲੋ। ਹਾਂ ਬਈ, ਅੱਜ ਤਾਂ ਨਾ ਨਜ਼ਾਰਾ ਹੀ ਆ ਗਿਆ, ਇੰਨਾ ਇੰਜੋਏ ਇੰਨਾ ਇੰਜੋਏ। ਅੱਜ ਤੱਕ ਕਿਹੜਾ ਹਜੇ ਤੱਕ ਬੱਖੀਆਂ ਦੁਖਣ ਲੱਗੀਆਂ ਪਈਆਂ ਨੇ। ਮੈਂ ਤਾਂ ਇਹ ਕਹਿਣਾ ਯਾਰ, ਆਪਾਂ ਨਾ ਮਹੀਨੇ ਕੁ ਬਾਅਦ ਇਹੋ ਜਿਹਾ ਗੈਟ ਟੂਗੈਦਰ ਕਰ ਹੀ ਲਿਆ ਕਰੀਏ, ਆਹ ਫਨ ਸ਼ਨ ਹੁੰਦਾ ਰਹਿੰਦਾ ਨਾਲੇ। ਹਾਂ ਠੀਕ ਹੈ, ਓਕੇ, ਮਿਲਦੇ ਹਾਂ ਯਾਰ ਆਪਾਂ ਜਲਦੀ ਹੀ। ਠੀਕ। ਚਲੋ ਪਾਓ ਉੱਥੇ, ਮੈਂ ਦਵਾਈ ਲੈ ਕੇ ਆਉਂਦੀ ਹਾਂ ਤੁਹਾਡੇ ਵਾਸਤੇ। ਰੈਸਟ ਕਰਦਾ। ਹਾਂਜੀ ਹਾਂ, ਰੈਸਟ ਕਰੋ ਤੁਸੀਂ। ਹਲੋ, ਤੁਸੀਂ ਪਹਿਲਾਂ ਕਰੋਸਿਨ ਲੈ ਲਓ। ਖਾਣਾ ਕੀ ਹੈ ਦੱਸੋ? ਕੁਛ ਨੀ, ਅਜੇ ਤਾਂ ਭੁੱਖ ਨੀ ਹੈਗੀ। ਬ੍ਰੈਡ, ਬਿਸਕਿਟ, ਖਿਚੜੀ ਵਗੈਰਾ ਕੁਛ? ਤੂੰ ਤਾਂ ਦੇਵ ਤੇ ਮਿੰਦੋ ਨਾਲ ਅੰਮ੍ਰਿਤਸਰ ਗੋਲਡਨ ਟੈਂਪਲ ਮੱਥਾ ਟੇਕਣ ਦਾ ਨਹੀਂ ਸੀ ਪ੍ਰੋਗਰਾਮ ਬਣਾਇਆ ਹੋਇਆ ਸੀ? ਕੋਈ ਗੱਲ ਨਹੀਂ, ਮੈਂ ਵੀਰੇ ਅਤੇ ਭਾਬੀ ਤੋਂ ਮਾਫ਼ੀ ਮੰਗ ਲੂੰਗੀ, ਉਹ ਆਪੇ ਹੀ ਮੱਥਾ ਟੇਕ ਆਉਣਗੇ। ਨਾਲੇ ਬਾਬਾ ਜੀ ਨੂੰ ਪਤਾ ਹੀ ਆ ਵੀ ਮੱਥਾ ਟੇਕਣ ਨਾਲੋਂ ਜ਼ਿਆਦਾ ਜ਼ਰੂਰੀ ਕੰਮ ਕਿਹੜਾ ਆ, ਉਹਨਾਂ ਨੇ ਮੈਨੂੰ ਆਪੇ ਹੀ ਮਾਫ਼ ਕਰ ਦੇਣਾ ਆ। ਤੁਸੀਂ ਰੈਸਟ ਕਰੋ, ਮੈਂ ਤੁਹਾਡੇ ਲਈ ਨਾ ਚਾਹ ਅਤੇ ਬ੍ਰੈਡ ਲੈ ਕੇ ਆਉਂਦੀ ਹਾਂ। ਆ
अच्छा इदा है भी देख मैनू भी कम है तो इनू भी कम है, तू माड़ा जो सैट जी हो गई ना तू आप ही जाके डॉक्टर तो ना दवाई ले आई तो आ फट तू पैसे। आलो चाह ते ब्रेड खाओ। तेनू कोई भुख नहीं है जी, मैं ठहर के खाऊ। तुसी ना बस चुप करके खा लो। अच्छा लो थोड़ा बुखार चेक कर लेनी एक बारी। चुप करके जाके डॉक्टर नू बुला के लेके आ। तेरी पार्टी जरूरी नी, आ डॉक्टर नू बुलाना जरूरी आ। ठीक आ मम्मा फिर चल जाना। आ तुसी ना ब्रेड खाओ, अपना मन करदा ही किथे हुंदा खाण नू बिमारी दे विच, इह तां धक्के नाल खाणी पैंदी आ। चलो चलो उठो इधर नूं होवो तुसीं, आ खाओ इहनूं ब्रैड नूं। हलो बस लापरवाही वाली हद्दी कीती पई है। आ ओवें ब्रैड पई है, आ चाह पई है, पानी अरे टैबलेट, ओ कुछ तां लै लैंदी तूं। ਘਟਿਆ ਨਹੀਂ ਹੈਗਾ ਕੰਬਾ। ਬਾਬਾ ਜੀ ਤੰਦਰੁਸਤੀ ਦੇ ਇਹਨਾਂ ਨੂੰ। ਹੋਰ ਕੰਬਲ, ਆ ਦੋ ਏਡੇ ਮੋਟੇ ਮੋਟੇ ਕੰਬਲ ਤਾਂ ਲੈ ਲੈ, ਇਹੋ ਜਿਹਾ ਕਿਹੜਾ ਰੁਪਈਏ ਦਾ ਕੋਹਰੇ 'ਚ ਬੈਠੀ ਹੈ ਤੂੰ। ਦਮ ਘੁੱਟ ਜੂ ਦਮ ਤੇਰਾ, ਚੁੱਪ ਕਰਕੇ ਆਰਾਮ ਨਾਲ ਪੈ ਜਾ। ਬਿਲਕੁਲ ਸਹੀ ਹੋਈ ਕਿਸੇ ਨੇ ਕਿਹਾ ਕਿ ਪਤਨੀ ਦੀ ਸੇਵਾ ਅੱਗੇ ਨਾ, ਪਤੀ ਦੀ ਸੇਵਾ ਤਾਂ ਬਿਲਕੁਲ ਹੀ ਫਿੱਕੀ ਹੈ, ਉਹ ਤਾਂ ਉਹਦੀ ਬਰਾਬਰੀ ਕਰ ਹੀ ਨਹੀਂ ਸਕਦਾ। ਦੇਖਿਆ ਆਹੀ ਫਰਕ ਹੁੰਦਾ ਪਤੀ ਦੀ ਬਿਮਾਰੀ ਤੇ ਪਤਨੀ ਦੀ ਬਿਮਾਰੀ ਦੇ ਵਿੱਚ। ਜਦੋਂ ਤਾਂ ਪਤੀ ਬਿਮਾਰ ਹੋ ਜਾਂਦਾ ਉਦੋਂ ਘਰ ਵਾਲੀ ਸੀਰੀਅਸ ਲੈਂਦੀ ਆ ਉਸ ਚੀਜ਼ ਨੂੰ, ਸੇਵਾ ਕਰਦੀ ਆ, ਭੱਜ ਭੱਜ ਕੰਮ ਕਰਦੀ ਆ। ਪਰ ਜਦੋਂ ਘਰ ਵਾਲੀ ਬਿਮਾਰ ਹੁੰਦੀ ਆ, ਕਦੇ ਕੋਈ ਘਰ ਵਾਲਾ ਸੀਰੀਅਸ ਹੁੰਦਾ ਦੇਖਿਆ? ਜਾਂ ਤਾਂ ਪੈਸੇ ਕੱਢ ਕੇ ਫੜਾ ਦੂਗਾ ਵੀ ਜਾ ਦਵਾਈ ਲੈ ਆ, ਜਾਂ ਉਹਨੂੰ ਕਹੂਗਾ ਇੱਥੇ ਸਿਰ ਦੁੱਖਣ ਦੀ ਦਵਾਈ ਪਈ ਹੋਣੀ ਆ ਉਹ ਲੈ ਲਾ। ਯਾਰ ਜੇ ਉਹ ਆਪਣੀ ਸੇਵਾ ਕਰਦੀ ਆ ਨਾ, ਤਾਂ ਤੁਹਾਨੂੰ ਵੀ ਤੁਹਾਡੇ ਵੀ ਫਰਜ਼ ਬਣਦੇ ਨੇਗੇ ਕਿ ਤੁਸੀਂ ਉਹਨੂੰ ਸੀਰੀਅਸ ਲਵੋ। ਤੁਹਾਨੂੰ ਇਹ ਮੈਸੇਜ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਬਾਕੀ ਰਿਸਪੈਕਟ ਯੂਅਰ ਵਾਈਫ, ਅਤੇ ਸਮਝੋ ਉਹਨੂੰ, ਜੇ ਉਹਦਾ ਕੁਛ ਦੁੱਖਦਾ ਤਾਂ ਉਹਨੂੰ ਸੱਚੀ ਕੋਈ ਨਾ ਕੋਈ ਪ੍ਰੋਬਲਮ ਹੋ ਸਕਦੀ ਹੈ, ਉਹਨੂੰ ਲੈ ਕੇ ਜਾਓ। ਵਾਈਫ ਇਜ਼ ਲਾਈਫ। ਯੈਸ